विधायक जय सिंह रोड़ी वालों थाना गढ़शंकर ASI दर्शन सिंह नूं रिश्वत लैंदा लाइव पर्दाफाश कीता। जय सिंह रोड़ी ने ASI दी जेब विचों रिश्वत वाले पैसे भी कढ़वाए ने। आओ देखते हैं पूरा मामला। काले कसम खा लिया बड़ा पाया नहीं मैं खा लेता कसम। चलो भैया ले कसम खा ले कसम नहीं खादा ले यार पैसे ले यार जेब च पाए हो कटूवा। बिल्कुल बिल्कुल कसम वाला कोई मतलब नहीं करता। आया बैठे बाणा पाया नहीं मर्दी पाई दसे इदे ₹1 हो गया थोड़ी जेब बाबा जी जेड़े इन्हें ₹2000 देता वो थोड़ी जेब है या नहीं है जेड़ा इन्हें ₹2000 अगले मंगया होवे ता मैं नहीं बिना मंगे देते पूछ लो नहीं। अच्छा चलो तुसी मैं सोच लो तुसी ये तो पैसे ले या नहीं ले। मैं नहीं गल करता आप जेड़ी मेरी गल दा जवाब दो। दर्शन लाल जी मेरी गल दा जवाब दियो तुसी ये तो पैसे ले या नहीं ले। मैं नहीं गल करता इदे यार सामने घट मेरी बेइज्जती दा सुन लो तुसी पैसे ले या नहीं ले। मेरी बेइज्जती दा सुन ले या नहीं ले। मैं नहीं गल करता मेरी बेनती तो सुन लो पहले दसो की कहंदे आग कागजी नु कल मेरे को आया दी जेब तक दे दता मैं दे के चल गया हर भजन सिंह ते बैठे ते बंदा एक मिनट गल सुनो जी पक्का दसो जी हर भजन सिंह जी एक मिनट तो बुला दो लैण तो किसे नु बुलाण लगा नहीं जेब चेक कर ली तो बंदे बन जाए बिजनेस छोड़ दिया मौके ते बिजनेस छोड़ लिया फिर ना कोई गल चल चेंज कर दिए डॉक्टर फिर ओ नहीं आता गल सही कर रहे हैं। एक मिनट भाई साहब पैसे वापस करके उनु सॉरी कह दो आपा वीडियो सारी बंद कर दो मसला देखो मैं पिछे किन्ने चक्कर मारे ठीक है एक दिन दफा बुलाया एक औरत जिहदा पति लगभग पिछले कई सालां तों लापता आ पेंशन नूं तां रखणी जेकर पुलिस ओहदी गुमशुदगी दी रिपोर्ट अपने दाजर दाखिल कर ले और ये कह दे कि ये जरा बंदा आ ये पिंड च नहीं घूमता उत्थे नहीं हैगा और ये बंदा इन्ने टाइम तो दूजा आ आ मुर्शी साहब खड़े आ मैं थाने च फोन किया कि इन्हां नूं बंदियां नूं दरखास्त दे दिओ तां मोरो जवाब की आंदा कि SSP हुशियारपुर जाओ पहला दरखास्त उत्थे दिओ उत्थों आई DSP ते DSP SHO ते ए श्रीमान जी कहंदे कि पहला पैसे दिओ जे तुसी पैसे लए होए आ पैसे वापस करके माफी मांग लो थोड़े पास छड्ड दे कोई नहीं मैं दी गलत कड्डो पैसे ओ पैसे कड्ड पैसे ते उदों होर भी देंदा होर के नहीं लेने होवे ठीक मंगदे असी नहीं मेरी बेइज्जती असी ठीक मंगदे ओ मेरी बेइज्जती सुन लो मजाक बनाया लुट दा अड्डा बनाया तुसी सुनो ता मेरी गलत बेइज्जती दा सुन लो ਇਹ ਤੇ ₹1 ਮੰਗਿਆ ਮੈਨੂੰ ਕਸਮ ਖਾ ਲਿਆ ₹20,000 ਦੇਣ ਪੁੱਛ ਲੈ ਨਹੀਂ 20,000 ਤੁਸੀਂ ਬਹੁਤ ਲੈ ਲੋੜਾ ₹2,000 ਗਰੀਬ ਔਰਤ ਜਿਹਦਾ ਪਤੀ ਹੈ ਨਹੀਂ ਸਿਰ ਤੇ ਉਦੋਂ ਮੰਗਦੇ ਤੁਸੀਂ ਮੇਰੀ ਗੱਲ ਤਾਂ ਸੁਣੋ ਆ ਹੁਣੇ ਆਇਆ ਮੇਰੇ ਕੋਲ ਇੱਥੇ ਬੈਠਾ ਸੀ ਮੈਂ ਤੋਂ ਲੈ ਕੇ ਕਾਜ ਗਿਆ ਬਾਹਰ ਤਾਂ ਮੈਂ ਕਿਹਾ ਇੱਕ ਮਿੰਟ ਬੈਠੋ ਮੈਨੂੰ ਇਹ ਕਹਿ ਦੇ ਮੈਂ ₹1 ਮੰਗਿਆ ਇਹਦੇ ਕੋਲੋਂ
ਤੁਸੀਂ ਲਿਆ ਪੈਸੇ ਕਿ ਨਹੀਂ ਲਏ ਹੈ ਇੱਕ ਰੁਪਈਆ ਲਿਆ ਹੁਣ ਸਾਹਮਣੇ ਖੜਾ ਸਾਹਮਣੇ ਖੜਾ ਅੱਛਾ ਓਏ ਮੈਂ ਤੇਰੇ ਮੇਰੇ ਕੋਲ ਗੇੜੇ ਪਰਸੋਂ ਆਇਆ ਸੀ ਮੇਰੇ ਕੋਲ ਮੁਨਸ਼ੀ ਵੀ ਬੱਚੇ ਦੇ ਹਾਜ਼ਰ ਆ ਕਿਉਂਕਿ ਬਾਰ ਬਾਰ ਬਾਹਰ ਫੋਨ ਲਾ ਕੇ ਜਾ ਰਹੇ ਮੁਨਸ਼ੀ ਦਾ ਬੰਦਰ ਆ ਜਾਓ ਸਾਹਮਣੇ ਇਹਨਾਂ ਦੀ ਜੇਬ ਦੇ ਵਿੱਚ 2000 ਰੁਪਏ ਆ ਉਹਦਾ ਨੰਬਰ ਸਾਡੇ ਕੋਲ ਨੋਟ ਆ ਇਹਨਾਂ ਨੂੰ ਕਹੋ ਪੈਸੇ ਵਾਪਸ ਕਰ ਦੇਣ ਤੇ ਮਾਫੀ ਮੰਗ ਲੈਣ ਅਸੀਂ ਕੋਈ ਕਰ ਨਹੀਂ ਗਏ ਨਾ ਪਈ ਤੁਸੀਂ ਤੁਹਾਡੀ ਇੰਨੀ ਕਿ ਨਿਹਮਤ ਕਿ ਤੁਸੀਂ ਫੋਨ ਸੁਣ ਕੇ ਬਾਹਰ ਚੱਲੋ ਤੁਹਾਨੂੰ ਐਮਐਲਏ ਦੇ ਬੁੱਕਦਾ ਨਹੀਂ ਪਤਾ ਹੋ ਗਿਆ ਕੰਮ ਅੱਛਾ ਹੋ ਗਿਆ ਕੰਮ ਹੋਏ ਤੇ ਇਹਨਾਂ ਨੇ ਪੈਸੇ ਲਏ ਆ ਇਹ ਪੈਸੇ ਵਾਪਸ ਕਰਕੇ ਮਾਫੀ ਮੰਗ ਲੈਣ ਅਸੀਂ ਗੱਲ ਛੱਡ ਦਾਂਗੇ ਸਾਡੇ ਕੋਈ ਆਪਾਂ ਲਿਖਤੀ ਸ਼ਿਕਾਇਤ ਨਹੀਂ ਦੇਵਾਂਗੇ 2000 ਰੁਪਈਆ ਨਾ ਜੇਬ ਚ ਆ ਜੀ ਨੰਬਰ ਸਾਡੇ ਕੋਲ ਰਾਈਟ ਸਾਈਡ ਜੇਬ ਚ ਸਾਰਾ ਕੁਝ ਸਾਡੇ ਕੋਲ ਕੋਈ ਗੱਲ ਨਹੀਂ ਆ ਬੈਠੀ ਆ ਕੁੜੀ ਵਾਲੇ ਸੰਜੇ ਇਹ ਬੰਦਾ ਇੱਥੇ ਆਇਆ ਮੇਰੇ ਕੋਲ ਕਹਿੰਦਾ ਗੁਮਸ਼ੁਦਗੀ ਬਣਾ ਲੈ ਇੱਥੋਂ ਮੈਂ ਕੱਢ ਕੇ ਦਿੱਤੀ ਕਹਿੰਦਾ ਮੋੜ ਲਵਾ ਦੇ ਮੈਂ ਕਹਿੰਦਾ ਕੋਈ ਨਹੀਂ ਤੂੰ ਲਵਾ ਦੇ ਅੰਦਰ ਕਹਿੰਦਾ ਜੀ ਤੁਸੀਂ ਰੱਖ ਦਿਓ ਆਇਆ ਇਹ ਮੇਰੇ ਜੇ ਬਾਤ ਮੈਂ ਕਿਹੜਾ ਮੁੱਕਰ ਕਿਹੜੀ ਜੇ ਜੇ ਪਾਏ ਤੁਹਾਡੇ ਕਿਹੜੀ ਜੇ ਪਾਏ ਬਾਬਾ ਜੀ ਪਾਇਆ ਬਾਬਾ ਜੀ ਖੜ ਬਾਣੀ ਪਾਇਆ ਵਾ ਇੱਕ ਮਿੰਟ ਕਿਹੜੀ ਜੇ ਪਾਏ ਕਿਹੜੀ ਜੇ ਇਹ ਕਸਮ ਖਾਵੇ ਵੀ ਤੇ ਕਰਮੀਆ ਮੰਗਿਆ ਬਸ ਚੌਰੀ ਸਾਹਿਬ 20000 ਰੁਪਏ ਇੱਥੇ ਦੇ ਇੱਧਰ ਨਹੀਂ ਆਪਾਂ ਕੋਈ ਥੋੜੇ ਮੰਗਦੇ ਤੁਸੀਂ ਕਿਹੜੀ ਜੇ ਪੈਸੇ ਪਾਏ ਇਹਨਾਂ ਦੇ ਮੰਗਦੇ ਉਹਨਾਂ ਦੇ ਕਰਨਾ ਫੜਾ ਨਹੀਂ ਕਿਹੜਾ ਮੈਂ ਜੇ ਗੱਲ ਕਿਹੜੀ ਜੇ ਪਾਏ ਇੱਕ ਤੁਸੀਂ ਯਾਰ ਕੰਮ ਕਰਕੇ ਦੇਵੋ ਤੁਸੀਂ ਪੈਸੇ ਪਾਉਂਦੇ ਯਾਰ ਤੁਸੀਂ ਕੰਮ ਕਰਕੇ ਦੇਵੋ ਤੁਸੀਂ ਕੰਮ ਨਹੀਂ ਕਰਦੇ ਸਰ ਕਿਹੜੀ ਜੇਬ ਚ ਪੈਸੇ ਆ ਜੇ ਤੁਸੀਂ ਨਹੀਂ ਪੁੱਛ ਸਕਦੇ ਪੁੱਛ ਲੈਂਦੇ ਬੰਦਾ ਪਰੇ ਖੜਾ ਉਧਰੋਂ ਘੁੰਮ ਕੇ ਇੱਧਰ ਆਕੇ ਤੁਹਾਡੀ ਐਸੇ ਚ ਪੈਸੇ ਪਾਊਗਾ ਚੈੱਕ ਕਰੋ ਉਪਰਾ ਹੀ ਖੁੱਲਿਆ ਬਟਨ ਹਾਂਜੀ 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 ਇੱਕ ਮਿੰਟ ਜੀ ਇੱਕ ਮਿੰਟ ਬੜੇ ਪੈਸੇ ਕੱਢ ਰਹੇ ਹੋ ਜੀ ਤੁਸੀਂ ਨੋਟਾਂ ਨੂੰ ਚੈੱਕ ਕਰੋ ਮਾੜਾ ਜਿਹਾ
ਜੇਕਰ ਨਾ ਕਿਸੇ ਦੇ ਪਾਸਪੋਰਟ ਦੀ ਇਨਕੁਆਇਰੀ ਦੇ ਪੈਸੇ ਹੁਣ ਅਸੀਂ ਨੀ ਕਹਿੰਦੇ ਚਲੋ ਤੁਹਾਨੂੰ ਖਰਚੇ ਲੈ ਲਓ ਯਾਰ ਪਰ ਤੁਸੀਂ ਦੇਖੋ ਇੱਕ ਮਿੰਟ ਦੇਖੋ ਇਹਦੇ ਪੈਸੇ ਕਿਹਦੇ ਆ ਔਰਤ ਦੇ ਇੱਕ ਬੱਚਾ ਕੋਈ ਘਰ ਵਾਲਾ ਨਹੀਂ ਕੋਈ ਕਮਾਊ ਨਹੀਂ ਮੈਂ ਇੱਥੇ ਮੁਨਸ਼ੀ ਨੂੰ ਫੋਨ ਕੀਤਾ ਬਾਰ ਬਾਰ ਮੈਂ ਕਿਹਾ ਜੀ ਗੁੰਮਸ਼ੁਦਗੀ ਰਿਪੋਰਟ ਲਿਖ ਲਾ ਇਹ ਵਿਚਾਰੀ ਬਹੁਤ ਵਿਧਵਾ ਔਰਤ ਹੈ ਇਹਦੇ ਪੈਸੇ ਇਹਨੂੰ ਪੈਨਸ਼ਨ ਲੱਗ ਲੈਣ ਦੇ ਨਹੀਂ ਲੱਗੇ ਚਾਰ ਮਹੀਨੇ ਹੋ ਗਏ ਉਹਨੂੰ ਔਰਤ ਨੂੰ ਜਲੀਲ ਹੁੰਦਿਆਂ ਨੂੰ ਹੁਸ਼ਿਆਰਪੁਰ ਐਸਐਸਪੀ ਦੇ ਗਈ ਮੁੜ ਕੇ ਇੱਥੇ ਆ ਗਿਆ 2000 ਰੁਪਇਆ ਲਵੇ ਬੇਸ਼ੱਕ ਸਰਕਾਰ ਵੱਲੋਂ ਪੁਲਿਸ ਮੁਲਾਜ਼ਮਾਂ ਨੂੰ ਮੋਟੀਆਂ ਤਨਖਾਹਾਂ ਦਿੱਤੀਆਂ ਜਾ ਰਹੀਆਂ ਨੇ ਪਰ ਫਿਰ ਵੀ ਇਨ੍ਹਾਂ ਮੁਲਾਜ਼ਮਾਂ ਦੇ ਢਿੱਡ ਨਹੀਂ ਭਰਦੇ ਤੇ ਗਰੀਬ ਲੋਕਾਂ ਦਾ ਖੂਨ ਚੂਸਣ ਤੇ ਲੱਗੇ ਹੋਏ ਨੇ ਖੈਰ ਸਾਰੇ ਮੁਲਾਜ਼ਮ ਵੀ ਮਾੜੇ ਨਹੀਂ ਹੁੰਦੇ ਬਹੁਤੇ ਅਜਿਹੇ ਮੁਲਾਜ਼ਮ ਵੀ ਨੇ ਜੋ ਆਪਣੀ ਡਿਊਟੀ ਦੇ ਨਾਲ ਨਾਲ ਸਮਾਜ ਸੇਵੀ ਕੰਮ ਵੀ ਕਰਦੇ ਨੇ ਪਰ ਅਜਿਹੇ ਰਿਸ਼ਵਤ ਖੋਰੀ ਮੁਲਾਜ਼ਮਾਂ ਕਰਕੇ ਪੁਲਿਸ ਪ੍ਰਸ਼ਾਸਨ ਦੀ ਛਵੀ ਖਰਾਬ ਹੁੰਦੀ ਹੈ ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ ਦੀ ਰਿਪੋਰਟ ਚੈਨਲ ਪੰਜਾਬ